ਕਦੇ ਆਪਣੇ ਹੀ ਧੀ ਨਾਲ, ਕਦੇ ਆਪਣੇ ਹੀ ਭੈਣ ਨਾਲ ਅਤੇ ਕਦੇ ਆਪਣੇ ਹੀ ਦੋਸਤ ਨਾਲ ਹਰ ਰੋਜ਼ ਕੋਈ ਨਾ ਕੋਈ ਬਲਾਤਕਾਰ ਦਾ ਮਾਮਲਾ ਸਾਹਮਣੇ ਆਉਂਦਾ ਹੈ। ਨਾ ਜਾਣੇ ਕਿੰਨੀਆਂ ਮਾਸੂਮ ਨਾਬਾਲਗ ਜਾਨਾਂ ਇਹਨਾਂ ਦਰਿੰਦਗੀਆਂ ਦੀ ਹਵਸ ਦਾ ਸ਼ਿਕਾਰ ਹੁੰਦੀਆਂ ਨੇ। ਹਰ ਰੋਜ਼ ਕਿਸੇ ਨਾ ਕਿਸੇ ਮਾਸੂਮ ਜ਼ਿੰਦਗੀ ਨਾਲ ਖਿਲਵਾੜ ਕੀਤਾ ਜਾਂਦਾ ਹੈ। ਅੱਜ ਦੇ ਯੁੱਗ ਵਿੱਚ ਸਾਡੀਆਂ ਧੀਆਂ ਭੈਣਾਂ ਦੇ ਇੱਜ਼ਤ ਨੂੰ ਬਾਹਰਲੀ ਦੁਨੀਆਂ ਦੇ ਨਾਲ ਨਾਲ ਆਪਣੇ ਹੀ ਘਰਦਿਆਂ ਤੋਂ ਖਤਰਾ ਬਣਿਆ ਰਹਿੰਦਾ ਹੈ। ਕੀ ਬਣੇ ਜਦ ਆਪਣੇ ਹੀ ਘਰ ਦੇ ਤੁਹਾਨੂੰ ਗਲਤ ਨਿਗਾਹ ਨਾਲ ਵੇਖਣ, ਕੀ ਬਣੇ ਜੇ ਆਪਣੇ ਹੀ ਘਰ ਦੇ ਤੁਹਾਡੀ ਇੱਜ਼ਤ ਤੇ ਹੱਥ ਪਾਉਣ। ਅੱਜ ਦੀ ਘਟਨਾ ਇੰਨੀ ਸ਼ਰਮਨਾਕ ਹੈ ਕਿ ਅੱਜ ਤੋਂ ਬਾਅਦ ਕੁੜੀਆਂ ਆਪਣੇ ਹੀ ਚਾਚੇ ਤਾਇਆਂ ਦੇ ਕੋਲ ਜਾਣ ਤੋਂ ਡਰਨਗੀਆਂ। ਅੱਜ ਦੀ ਇਹ ਘਟਨਾ ਤਰਨ ਤਾਰਨ ਦੀ ਹੈ, ਜਿੱਥੇ ਦੋ ਚਾਚਿਆਂ ਨੇ ਮਿਲ ਕੇ ਆਪਣੇ ਹੀ 15 ਸਾਲਾਂ ਦੀ ਸਗੀ ਭਤੀਜੀ ਨਾਲ ਸਾਰੇ ਰਿਸ਼ਤਿਆਂ ਦੀ ਮਰਿਆਦਾ ਤੋੜਦੇ ਹੋਏ ਉਸ ਨਾਲ ਜਬਰ ਜਨਾਹ ਕੀਤਾ। ਉਹਨਾਂ ਦੇ ਇਸ ਘਿਨੌਣੀ ਕਰਤੂਤ ਵਿੱਚ ਦੋਵੇਂ ਚਾਚਿਆਂ ਦੀ ਮਾਂ ਵੀ ਸ਼ਾਮਿਲ ਸੀ। 12 ਫਰਵਰੀ ਨੂੰ ਮਾਸੂਮ ਨਾਬਾਲਗ ਸਰਕਾਰੀ ਸਕੂਲ ਵਿੱਚ ਪੜ੍ਹਨ ਜਾ ਰਹੀ ਸੀ। ਅਚਾਨਕ ਰਸਤੇ ਵਿੱਚ ਰਿਸ਼ਤੇ ਵਿੱਚ ਲੱਗਦੀ ਉਸਦੀ ਦਾਦੀ ਨੇ ਉਸਨੂੰ ਗੱਡੇ ਵਿੱਚ ਬੈਠਣ ਲਈ ਕਿਹਾ। ਦਾਦੀ ਨੇ ਉਸਨੂੰ ਕਿਹਾ ਕਿ ਤੇਰੇ ਚਾਚੇ ਤੈਨੂੰ ਸਕੂਲ ਛੱਡ ਆਉਣਗੇ। ਗੱਡੇ ਵਿੱਚ ਬੈਠਣ ਤੋਂ ਬਾਅਦ ਉਸਨੂੰ ਕੋਲਡ ਡਰਿੰਕ ਪੀਣ ਨੂੰ ਦਿੱਤੀ ਗਈ, ਪਰ ਉਸ ਮਾਸੂਮ ਨੂੰ ਕੀ ਪਤਾ ਸੀ ਕਿਸ ਵਿੱਚ ਕੀ ਮਿਲਿਆ ਹੋਇਆ। ਲੜਕੀ ਕੋਲਡ ਡਰਿੰਕ ਪੀਣ ਤੋਂ ਬਾਅਦ ਬੇਹੋਸ਼ ਹੋ ਗਈ। ਬਾਅਦ ਵਿੱਚ ਜਦ ਉਸਨੂੰ ਹੋਸ਼ ਆਇਆ ਤਾਂ ਉਹ ਇੱਕ ਕਮਰੇ ਵਿੱਚ ਬੰਦ ਸੀ, ਜਿੱਥੇ ਉਸਨੂੰ ਪਤਾ ਲੱਗਾ ਕਿ ਉਸਦੇ ਆਪਣੇ ਹੀ ਚਾਚਿਆਂ ਨੇ ਉਸ ਨਾਲ ਜਬਰ ਜਨਾਹ ਕੀਤਾ, ਜਿਸ ਵਿੱਚ ਉਸਦੇ ਚਾਚਿਆਂ ਦੇ ਦੋਸਤ ਵੀ ਸ਼ਾਮਿਲ ਸੀ। ਉਸ ਨਾਬਾਲਗ ਨਾਲ ਜਬਰ ਜਨਾਹ ਕਰਨ ਤੋਂ ਬਾਅਦ ਉਸਨੂੰ ਵਾਪਿਸ ਪਿੰਡ ਛੱਡ ਆਂਦਾ ਗਿਆ ਅਤੇ ਕਿਸੇ ਨੂੰ ਨਾ ਦੱਸਣ ਲਈ ਕਿਹਾ ਅਤੇ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਗਈ। ਬਾਅਦ ਵਿੱਚ ਜਦ ਉਸ ਮਾਸੂਮ ਦੇ ਪੇਟ ਵਿੱਚ ਦਰਦ ਉੱਠਿਆ ਤਾਂ ਉਸਨੇ ਆਪਣੇ ਮਾਪਿਆਂ ਨੂੰ ਸਾਰੀ ਗੱਲ ਦੱਸੀ, ਜਿਸ ਤੋਂ ਬਾਅਦ 5 ਜਣਿਆਂ ਖਿਲਾਫ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸੋ ਇਹਨਾਂ ਮੁਲਜ਼ਮਾਂ ਖਿਲਾਫ ਕੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਇਸ ਖਬਰ ਵਾਸਤੇ ਇੰਨਾ ਹੀ, ਹੋਰ ਤਮਾਮ ਖਬਰਾਂ ਵਾਸਤੇ ਜੁੜੇ ਰਹੋ ਪ੍ਰੈਸ ਪਬਲਿਕ ਨਾਲ।